ਸੋ ਹੈ ਗਾਇਸ, ਕੀ ਹਾਲ ਚਾਲ ਹੈ? ਸਭ ਤੋਂ ਫੁੱਲੀ ਸਾਰੇ ਵਧੀਆ ਹੋਵੋਗੇ। ਐਕਸਪਲੇਨ ਸਿੱਧੂ ਮੂਸੇਵਾਲਾ ਵਰਸਿਸ ਫੇਕ ਸਿੱਧੂਸ, ਠੀਕ ਹੈ, ਜਿਹੜੇ ਕਿ ਸਿੱਧੂ ਬਾਈ ਦੀ ਰੀਸ ਕਰਦੇ ਆ ਅਤੇ ਉਵੇਂ ਦੇ ਬਣਨ ਨੂੰ ਫਿਰਦੇ ਆ, ਬਟ ਦੇ ਆਰ ਨੋਟ ਲਾਈਕ ਸਿੱਧੂ, ਠੀਕ ਹੈ। ਅਤੇ ਇੱਕ ਕੁਛ ਓਰੀਜਨਲ ਟੈਲੈਂਟਸ ਵੀ ਹੈਗੇ ਆ ਜਿਨ੍ਹਾਂ ਨੂੰ ਆਡੀਅੰਸ ਕਹਿ ਰਹੀ ਹੈ ਕਿ ਸਿੱਧੂ ਵਰਗੇ ਨੇ, ਠੀਕ ਹੈ, ਉਹਨਾਂ ਦੀ ਵੀ ਗੱਲ ਕੀਤੀ ਹੈ ਸੁੱਖ ਵਾਇਰਲ ਨੇ। ਲੈਟਸ ਚੈੱਕ ਇਟ। ਸਿੱਧੂ ਮੂਸੇਵਾਲਾ ਬਾਈ ਦੇ ਜਾਣ ਤੋਂ ਬਾਅਦ ਲੋਕਾਂ ਨੇ ਕਾਫੀ ਮੁੰਡਿਆਂ ਨੂੰ ਇਹ ਕਿਹਾ ਕਿ ਆਉਣ ਵਾਲੇ ਟਾਈਮ ਦੇ ਸਿੱਧੂ ਮੂਸੇਵਾਲਾ ਲੱਗ ਰਹੇ ਨੇ। ਚੱਲ ਛੰਨੀ ਲੈਣੀ, ਮੈਂ ਵੀ ਸਿੱਧੂ ਬਾਈ। ਭਾਜੀ ਤੁਹਾਡੀ ਸ਼ਕਲ ਸਿੱਧੂ ਨਾਲ ਮਿਲਦੀ ਹੈ। ਇਸੇ ਛੋਟਾ ਸਿੱਧੂ ਬੁਲਾਇਆ ਜਾ ਰਿਹਾ ਹੈ। ਤੁਹਾਨੂੰ ਤਾਂ ਸਮਝ ਨਹੀਂ ਆਉਂਦੀ ਕਿ ਮੂਸੇਵਾਲੇ ਦੇ ਬੇਬੇ ਤੇ ਬਾਪੂ ਜੀ ਨੂੰ ਇੰਨਾ ਲਾਗੇ ਲਾਈ ਕਿਉਂ ਫਿਰਦੇ ਨੇ? ਇਹ ਆਵਾਜ਼ ਤਾਂ ਬੜੀ ਸਿੱਧੂ ਮੂਸੇਵਾਲੇ ਬਾਈ ਵਾਂਗੂ ਸਾਊਂਡ ਕਰਦੀ ਆ। ਮੂਸੇਵਾਲਾ ਸੇ ਕੰਪੇਅਰ ਕੀਤਾ ਜਾ ਰਿਹਾ ਹੈ। ਛੋਟਾ ਸਿੱਧੂ ਹੈ ਨਾ, ਸ਼ਾਇਦ ਇਹ ਸਾਡੇ ਵਿੱਚ ਜਿਹੜਾ ਹੈ ਵਾਪਸ ਆ ਗਿਆ ਹੈ। ਭਾਈ ਮੂਸੇਵਾਲੇ ਹੁਣਾਂ ਨਾਲ ਖੜ ਕੇ ਜਿਹੜਾ ਇਹਨਾਂ ਨੇ ਗੀਤ ਗਾਇਆ ਸੀ, ਕੋਈ ਕਹਿੰਦੇ ਥੋੜੀ ਫਿਰਦੇ ਨੇ ਕਿਸੇ ਨੂੰ, ਆਹ ਸਾਨੂੰ ਸਿੱਧੂ ਮੂਸੇਵਾਲਾ ਕਹਿਆ ਜਾਂ ਮੈਨੂੰ ਕਹਿ। ਉੱਥੇ ਕਈਆਂ ਨੇ ਸਿੱਧੂ ਮੂਸੇਵਾਲਾ ਬਾਈ ਦੇ ਸਟਾਈਲ ਦੇ ਵਿੱਚ ਗਾਣੇ ਕੀਤੇ, ਕਈਆਂ ਨੇ ਸਿੱਧੂ ਬਾਈ ਦੇ ਕੱਪੜੇ ਕਾਪੀ ਕੀਤੇ, ਕਾਫੀ ਜਣਿਆਂ ਨੇ ਸਿੱਧੂ ਬਾਈ ਦੀ ਆਵਾਜ਼ ਕਾਪੀ ਕੀਤੀ ਤੇ ਕਿਸੇ ਨੇ ਸਿੱਧੂ ਬਾਈ ਦੇ ਤੁਰਨ ਦਾ ਸਟਾਈਲ ਕਾਪੀ ਕੀਤਾ। ਪਰ ਯਾਰ, ਸੋਚਣ ਵਾਲੀ ਗੱਲ ਹੈ ਕਿ ਆਪਾਂ ਇਹ ਚੀਜ਼ ਡਿਸਾਈਡ ਕਰ ਪਾਏ ਕਿ ਇਹਨਾਂ ਸਾਰਿਆਂ ਦੇ ਵਿੱਚੋਂ ਅਸਲੀ ਟੈਲੈਂਟਡ ਮੁੰਡਾ ਕੌਣ ਸੀ, ਉਹ ਕਿਹੜੇ ਕਿਹੜੇ ਮੁੰਡੇ ਸੀ ਜਿਨ੍ਹਾਂ ਨੇ ਸਿਰਫ ਫੇਮਸ ਹੋਣ ਦੇ ਨਾਮ ਤੇ ਇਹ ਸਾਰੀਆਂ ਚੀਜ਼ਾਂ ਕੀਤੀਆਂ। ਸੋ ਇਸ ਵੀਡੀਓ ਦੇ ਵਿੱਚ ਨਾਈਸ ਵੀਡੀਓ ਬਣਾਈ ਹੈ ਜੋ ਚਿੱਠੇ ਖੋਲੂ ਆ, ਤੁਹਾਨੂੰ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਸੋ ਆਓ ਵੀਡੀਓ ਸ਼ੁਰੂ ਕਰਦੇ ਹਾਂ। ਜੰਗਾਂ ਵਿੱਚ ਇਹ ਜੇ ਆਉਂਦੀ ਮਿੱਠੀ ਸਿੱਧੂ ਬਾਈ ਦੇ ਜਾਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਕਾਫੀ ਭੁਚਾਲ ਜਿਹਾ ਆ ਗਿਆ ਸੀ ਕਿਤੇ। ਦੇਖੋ, ਮੈਂ ਤਾਂ ਤੁਹਾਨੂੰ ਸਿੱਧੀ ਗੱਲ ਦੱਸਾਂ, ਮੈਂ ਉਹਦੇ ਨਾਲ ਇਹ ਗੱਲ 'ਚ ਵੀ ਬੋਲੀ ਹੈ ਗੱਲ ਕਿ ਇੱਕੋ ਕੁੱਖ 'ਚ ਜੰਮੇ ਦੋ ਜਵਾਕ ਵੀ ਇੱਕੋ ਜਿਹੇ ਨਹੀਂ ਹੁੰਦੇ। ਸਿੱਧੂ ਮੂਸੇਵਾਲਾ ਕੋਈ ਨਹੀਂ ਬਣ ਸਕਦਾ, ਸੋਰੀ ਟੂ ਸੇ, ਉਹ ਸਿਰਫ ਰੱਬ ਦਾ ਚਮਤਕਾਰ ਜਾਂ ਕ੍ਰਿਸ਼ਮਾ ਹੀ ਹੋਊਗਾ ਕਿ ਬਾਈ ਵਰਗਾ ਕੋਈ ਐਗਜੈਕਟ ਬਣ ਜਾਏ, ਠੀਕ ਹੈ। ਅਤੇ ਮਤਲਬ ਉਹਦੇ 'ਚੋਂ ਫੀਲ ਹੀ ਸਾਨੂੰ ਬਾਈ ਵਾਲੀ ਆਵੇ ਪੂਰੀ ਦੀ ਪੂਰੀ। ਕਾਪੀ ਕੋਈ ਨਹੀਂ ਕਰ ਸਕਦਾ ਬਾਈ। ਇੰਟਰਵਿਊਜ਼ ਹੋ ਰਹੇ ਸੀ, ਕਿਤੇ ਨਵੇਂ ਨਵੇਂ ਗਾਣੇ ਆ ਰਹੇ ਸੀ ਸਿੱਧੂ ਬਾਈ ਦੇ ਨਾਮ 'ਤੇ, ਕਈ ਮੁੰਡਿਆਂ ਦੀਆਂ ਫੋਟੋਜ਼ ਵਾਇਰਲ ਹੋ ਰਹੀਆਂ ਸੀ ਜਿਹੜੇ ਸਿੱਧੂ ਮੂਸੇਵਾਲਾ ਬਾਈ ਦੇ ਨਾਲ ਥੋੜ੍ਹੇ ਬਹੁਤ ਮਿਲਦੇ ਸੀ, ਜਾਂ ਉਹਨਾਂ ਦੀ ਪੱਗ ਦਾ ਸਟਾਈਲ ਮਿਲਦਾ ਸੀ, ਜਾਂ ਉਹਨਾਂ ਦੀ ਕੱਦ ਕਾਠੀ ਮੈਚ ਹੁੰਦੀ ਸੀ। ਇਹ ਸਾਰੀਆਂ ਚੀਜ਼ਾਂ ਦੇਖ ਕੇ ਲੋਕ ਡਿਸਾਈਡ ਨਹੀਂ ਕਰ ਪਾ ਰਹੇ ਸੀ ਕਿ ਯਾਰ ਚੱਲ ਕੀ ਰਿਹਾ ਸੋਸ਼ਲ ਮੀਡੀਆ 'ਤੇ। ਸੋ ਇੱਦਾਂ ਦੇ ਕਾਫੀ ਸਾਰੇ ਚਿਹਰੇ ਨੇ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਹੀ ਸਾਹਮਣੇ ਆਏ ਸੀ, ਅਤੇ ਲੋਕਾਂ ਨੇ ਉਹਨਾਂ ਨੂੰ ਪਿਆਰ ਵੀ ਬਹੁਤ ਦਿੱਤਾ, ਫੇਮਸ ਵੀ ਬਹੁਤ ਕੀਤਾ, ਸਿੱਧੂ ਬਾਈ ਦੇ ਨਾਲ ਜੋੜ ਕੇ ਦੇਖਿਆ। ਸੋ ਇਹ ਸਾਰੀ ਲਿਸਟ ਦੇ ਵਿੱਚ ਟੋਟਲ 10 ਜਣੇ ਨੇ। ਇਹ ਲਿਸਟ ਦੇ ਵਿੱਚ ਕੁਝ ਇਦਾਂ ਦੇ ਵੀ ਨੇ ਜਿਨ੍ਹਾਂ ਨੇ ਜਾਣ ਬੁੱਝ ਕੇ ਆਪਣੇ ਵੱਲੋਂ ਹੀ ਸਿੱਧੂ ਬਾਈ ਵਰਗਾ ਦਿਖਣ ਦੀ ਕੋਸ਼ਿਸ਼ ਕੀਤੀ। ਸੋ ਆਓ ਆਪਾਂ ਇੱਕ ਇੱਕ ਕਰਕੇ ਇਹਨਾਂ 10 ਦੇ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਜੋਬਨ ਰੰਧਾਵਾ ਨਾਮ ਦਾ ਇਹ ਬਾਈ। ਦੇਖੋ, ਸਿੱਧੂ ਬਾਈ ਦੇ ਜਾਣ ਤੋਂ ਕੁਝ ਟਾਈਮ ਬਾਅਦ ਹੀ ਸੋਸ਼ਲ ਮੀਡੀਆ ਤੇ ਇਸ ਬਾਈ ਦੇ ਕਾਫੀ ਇੰਟਰਵਿਊਜ਼ ਵਾਇਰਲ ਹੋ ਰਹੇ ਸੀ, ਕਾਫੀ ਚੈਨਲ ਵਾਲੇ ਇਹਦੇ ਕੋਲ ਜਾ ਰਹੇ ਸੀ, ਕਿਉਂਕਿ ਇਹਦਾ ਕਹਿਣਾ ਸੀ ਕਿ ਸਿੱਧੂ ਮੂਸੇਵਾਲਾ ਬਾਈ ਦੇ ਨਾਲ ਇਹਦੀ ਮੁਲਾਕਾਤ ਇੰਨੀ ਜ਼ਿਆਦਾ ਵਾਰ ਹੋ ਚੁੱਕੀ ਸੀ, ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਜੇਕਰ ਸਿੱਧੂ ਮੂਸੇਵਾਲਾ ਬਾਈ ਨੂੰ ਪਤਾ ਲੱਗਦਾ ਸੀ ਕਿ ਇਹ ਆਇਆ ਹੋਇਆ, ਸਿੱਧੂ ਬਾਈ ਇਹਨਾਂ ਨੂੰ ਬੁਲਾ ਲੈਂਦਾ ਸੀ। ਇੰਨਾ ਜ਼ਿਆਦਾ ਪਿਆਰ ਪੈ ਗਿਆ ਕਿ ਮੈਨੂੰ ਕੋਈ ਰੋਕਦਾ ਨਹੀਂ ਸੀ, ਮੈਨੂੰ ਕੋਈ ਰੋਕ ਟੋਕ ਨਹੀਂ ਸੀ। ਇਹ ਉਸ ਟਾਈਮ ਕਾਫੀ ਚਰਚਾ ਦੇ ਵਿੱਚ ਰਿਹਾ ਸੀ, ਕਾਫੀ ਚੈਨਲਾਂ ਨੇ ਇਹਦੇ ਇੰਟਰਵਿਊਜ਼ ਲਏ। ਤੁਸੀਂ ਵੀ ਇਹਦੀ ਇਹ ਵਾਲੀ ਵੀਡੀਓ ਜ਼ਰੂਰ ਦੇਖੀ ਹੋਊਗੀ ਸਿੱਧੂ ਮੂਸੇਵਾਲਾ ਬਾਈ ਦੇ ਨਾਲ। ਜਦੋਂ ਇਹਦੇ ਇੰਟਰਵਿਊਜ਼ ਵਾਇਰਲ ਹੋ ਰਹੇ ਸੀ ਉਦੋਂ ਇਹਨੇ ਇੱਕ ਗਾਣਾ ਵੀ ਰਿਲੀਜ਼ ਕੀਤਾ ਸੀ। ਹੁਣ ਆਪਾਂ ਇਸ ਬਾਈ ਨੂੰ ਸੋਸ਼ਲ ਮੀਡੀਆ ਤੇ ਕਿਤੇ ਵੀ ਨਹੀਂ ਦੇਖਿਆ, ਨਾ ਤਾਂ ਇਹਦਾ ਕੋਈ ਗਾਣਾ ਆਇਆ, ਨਾ ਕਿਸੇ ਤਰ੍ਹਾਂ ਦੀ ਵੀਡੀਓ ਆਈ। ਪਰ ਜੇ ਆਪਾਂ ਯਾਰ ਟੈਲੈਂਟ ਦੀ ਗੱਲ ਕਰੀਏ ਤਾਂ ਇਹਦੀ ਆਵਾਜ਼ ਠੀਕ ਹੈ, ਮਤਲਬ ਕਿ ਇਹਦੇ ਗਾਣੇ ਚੱਲ ਸਕਦੇ ਨੇ ਜੇ ਇਹ ਕੋਸ਼ਿਸ਼ ਕਰੇ ਥੋੜ੍ਹਾ ਬਹੁਤ, ਬਟ ਆਪਣੇ ਆਪਣੇ ਦਮ 'ਤੇ ਕਰੇ ਨਾ, ਕਿਸੇ ਦਾ ਉਹ ਨਾ ਕਰੇ। ਹਾਂ, ਮਤਲਬ ਇਨ ਦਾ ਸੈਂਸ ਕਿ ਕੋਈ ਕੋਈ ਦੁਨੀਆ 'ਚ ਕੋਈ ਵੀ ਬੰਦਾ ਲਾਈਕ ਸਿੱਧੂ ਮੂਸੇਵਾਲਾ, ਜਸਟ ਕਿ ਆਪਾਂ ਕੋਈ ਵੀ ਗੱਲ ਕਰ ਲਈਏ ਕਿਸੇ ਦੀ, ਕੋਈ ਕਾਰਨ ਵਾਲਾ ਨਹੀਂ ਬਣ ਸਕਦਾ, ਕੋਈ ਅਰਜੈਂਟ ਵਾਲਾ ਨਹੀਂ ਬਣ ਸਕਦਾ, ਕੋਈ ਵੀ ਈਵਨ ਕਿ ਕੋਈ ਜੇ ਆਪਾਂ ਛੋਟੇ ਤੋਂ ਛੋਟੇ ਆਰਟਿਸਟ ਦੀ ਗੱਲ ਕਰ ਲਈਏ, ਨਵੇਂ ਤੋਂ ਨਵੇਂ ਆਰਟਿਸਟ ਦੀ ਗੱਲ ਕਰ ਲਈਏ, ਹੈ ਨਾ, ਤਾਂ ਜੇ ਸਭ ਤੋਂ ਨਵਾਂ ਆਪਾਂ ਦੇਖੀਏ ਕਿ ਬੰਦਾ ਜਿਹੜਾ ਹੁਣੇ ਹੁਣੇ ਲਾਈਕ ਵਾਇਰਲ ਹੋਇਆ, ਤਾਂ ਰਾਕੇ ਦੀ ਗੱਲ ਕਰ ਸਕਦੇ ਹਾਂ ਆਪਾਂ, ਹੈ ਨਾ, ਉਹ ਉਹ ਰਾਕਾ ਵੀ ਕੋਈ ਨਹੀਂ ਬਣ ਸਕਦਾ, ਠੀਕ ਹੈ। ਉਹ ਹਰ ਬੰਦੇ ਦੀ ਇੱਕ ਖੁਦ ਦੀ ਚੀਜ਼ ਆ, ਲਾਈਕ ਕੋਈ ਆਕਾਸ਼ ਘੁੰਮਣ ਵੀ ਨਹੀਂ ਬਣ ਸਕਦਾ, ਠੀਕ ਹੈ। ਹਰ ਬੰਦੇ ਦਾ ਸਿਰਫ ਡਿਫਰੈਂਟ ਡਿਫਰੈਂਟ ਤਰੀਕਾ, ਤੁਸੀਂ ਦੇਖ ਲਓ ਤੁਹਾਡੀ ਇੰਡੀਵਿਜੁਅਲਿਟੀ ਆ, ਤੁਹਾਡੀ ਥਿੰਕਿੰਗ ਦਾ ਤਰੀਕਾ ਅਲੱਗ ਆ, ਸੋਚਣ ਦਾ ਹਰ ਚੀਜ਼ ਦਾ, ਹੈ ਨਾ। ਕੋਈ ਦੂਜਾ ਬੰਦਾ ਤੁਹਾਡੇ ਵਰਗਾ ਨਹੀਂ ਬਣ ਸਕਦਾ, ਦਿਖਣ 'ਚ ਹੋ ਸਕਦਾ, ਆਵਾਜ਼ ਹੋ ਸਕਦੀ ਹੈ, ਪਰਸਨੈਲਿਟੀ ਹੋ ਸਕਦੀ ਹੈ, ਪਰ ਤੁਹਾਡਾ ਜੋ ਸੋਚ ਆ, ਤੁਹਾਡਾ ਢੰਗ ਆ, ਉਹ ਕੋਈ ਨਹੀਂ ਬਣ ਸਕਦਾ। ਚ ਨਾਮ ਜੇ ਦਾ ਆਉਂਦਾ ਗੋਰੀਏ, ਅੱਲੋਗੇ ਉਹਨੂੰ ਕਈ ਮਰਿਆ ਚੱਗਣ ਦੇ, ਦਿਲ ਵਿੱਚ ਯੱਟਦੇ ਉਹੀ ਆਉਂਦਾ ਗੋਰੀਏ। ਇਹਦਾ ਕਹਿਣਾ ਸੀ ਕਿ ਮੈਂ ਸਾਰੇ ਗਾਣੇ ਆਪ ਹੀ ਲਿਖਦਾ, ਤੇ ਇਹਦੀ ਜਿਹੜੀ ਲਿਖਤ ਹੈ ਸੁਣ ਸਕਦੇ ਹੋ ਵੀ ਕਿੱਦਾਂ ਦੇ ਗਾਣੇ ਨੇ ਲਿਖੇ ਹੋਏ ਨੇ। ਕਾਲੀ ਗੱਡੀ ਕਹਲ ਸੀ ਉਹਦਾ, ਕਿਸੇ ਕੋਲੋਂ ਉਹ ਡਰਿਆ ਨਹੀਂ। ਸੋ ਇਸ ਤੋਂ ਬਾਅਦ ਅਗਲਾ ਨਾਮ ਹੈ ਮਨਜਿੰਦਰ। ਇਸ ਬਾਈ ਨੂੰ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਇਹਦਾ ਨਾਮ ਵੈਸੇ ਮਨਜਿੰਦਰ ਹੈ, ਪਰ ਇਹਨੇ ਆਪਣਾ ਨਾਮ ਰੱਖਿਆ ਹੋਇਆ ਝੋਟਾ USA ਵਾਲਾ। ਸਿੱਧੂ ਮੂਸੇਵਾਲਾ ਬਾਈ ਦੇ ਜਾਣ ਤੋਂ ਬਾਅਦ ਇਹ ਵਾਲੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀ, ਜਿਹਦੇ ਵਿੱਚ ਲੋਕ ਕਹਿ ਰਹੇ ਸੀ ਕਿ ਸਿੱਧੂ ਮੂਸੇਵਾਲਾ ਬਾਈ ਦੇ ਵਰਗਾ ਦਿਖਦਾ ਹੀ ਨਹੀਂ ਹੈ ਬਾਈ, ਉਹਦੀ ਆਵਾਜ਼ ਵੀ ਸੇਮ ਹੈ। ਝੋਟਾ ਸੀ, ਝੋਟਾ ਨਾਟ ਗਿਆ, ਨਾਟ ਗਿਆ ਨਾ। ਜਿਵੇਂ
ਤੇ ਆਪਾਂ ਇੱਥੇ ਇਹ ਕਹਿ ਸਕਦੇ ਹਾਂ ਕਿ ਇਸ ਬਾਈ ਨੇ ਮੌਕੇ ਦਾ ਫਾਇਦਾ ਚੱਕ ਕੇ ਆਪਣਾ ਇੱਕ ਗਾਣਾ ਰਿਲੀਜ਼ ਕੀਤਾ। ਮੌਕੇ ਦਾ ਫਾਇਦਾ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਗਾਣੇ ਦੇ ਜਿਹੜੇ ਕਮੈਂਟ ਨੇ ਤੁਸੀਂ ਆਪ ਪੜ੍ਹ ਕੇ ਅੰਦਾਜ਼ਾ ਲਾ ਸਕਦੇ ਹੋ ਕਿ ਲੋਕਾਂ ਨੇ ਕਿੱਦਾਂ ਦੇ ਕਮੈਂਟ ਕੀਤੇ ਨੇ। ਇਸ ਤੋਂ ਬਾਅਦ ਬਸ ਲੱਸੀ ਕਰਤੀ, ਹੁਣ ਤੱਕ ਇਸ ਬਾਈ ਦਾ ਕੋਈ ਵੀ ਗਾਣਾ ਨਹੀਂ ਆਇਆ, ਜਿੱਥੋਂ ਦੇਖ ਕੇ ਇਹੀ ਲੱਗਦਾ ਕਿ ਯਾਰ ਇਸ ਬਾਈ ਨੂੰ ਸਿੰਗਿੰਗ ਦੇ ਵਿੱਚ ਤਾਂ ਕੋਈ ਇੰਟਰਸਟ ਨਹੀਂ ਸੀ, ਕਿਸੇ ਵੀ ਤਰ੍ਹਾਂ ਉਸ ਟਾਈਮ ਇੱਕ ਗਾਣਾ ਰਿਲੀਜ਼ ਕਰਨਾ ਸੀ ਤੇ ਇਸ ਬਾਈ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਕਿ ਸਿੱਧੂ ਮੂਸੇਵਾਲਾ ਬਾਈ ਦੇ ਗਾਣਿਆਂ ਦੀ ਕਾਪੀ ਜ਼ਰੂਰ ਕੀਤੀ ਜਾਵੇ ਤੇ ਇਹ ਚੀਜ਼ ਤੁਹਾਨੂੰ ਵੀਡੀਓ ਦੇਖ ਕੇ ਖੁਦ ਹੀ ਪਤਾ ਲੱਗ ਜਾਊਗਾ। ਉੱਥੇ ਇਸ ਬਾਈ ਨੇ ਟੂ ਪਾਕ ਦੀ ਰੈਪ ਵੀ ਪਾਉਣ ਦੀ ਕੋਸ਼ਿਸ਼ ਕੀਤੀ ਆਪਣੇ ਇਸ ਗਾਣੇ ਦੇ ਵਿੱਚ। ਸੋ ਕਮੈਂਟ ਮੈਂ ਤੁਹਾਨੂੰ ਗਾਣੇ ਦੇ ਪੜ੍ਹਾਈ ਦੇ ਉੱਤੇ ਤੁਸੀਂ ਆਪ ਵੀ ਜਾ ਕੇ ਸੋਸ਼ਲ ਮੀਡੀਆ ਤੇ ਗਾਣਾ ਸੁਣ ਸਕਦੇ ਹੋ ਤੇ ਕਮੈਂਟ ਪੜ੍ਹ ਸਕਦੇ ਹੋ। ਇਸ ਤੋਂ ਬਾਅਦ ਤੀਜੇ ਨੰਬਰ ਤੇ ਆਉਂਦਾ ਤਜਿੰਦਰ ਸਿੰਘ ਸਿੱਧੂ। ਇਸ ਬਾਈ ਦੀ ਜਦੋਂ ਇਹ ਵਾਲੀ ਫੋਟੋ ਵਾਇਰਲ ਹੋਈ ਤਾਂ ਸਾਰਿਆਂ ਨੇ ਕਿਹਾ ਕਿ ਯਾਰ ਸਿੱਧੂ ਮੂਸੇਵਾਲਾ ਆਪ ਹੀ ਜਾ ਕੇ ਬੈਠਾ ਹੋਇਆ ਇਦਾਂ ਲੱਗ ਰਿਹਾ। ਲੋਕਾਂ ਨੇ ਕਾਫੀ ਫੋਟੋਜ਼ ਖਿਚਵਾਈਆਂ ਇਸ ਬਾਈ ਦੇ ਨਾਲ। ਇਹ ਬਾਈ ਆਪਣੇ ਸੋਸ਼ਲ ਮੀਡੀਆ ਤੇ ਸਿੱਧੂ ਮੂਸੇਵਾਲਾ ਬਾਈ ਦੇ ਗਾਣੇ ਲਾ ਕੇ ਰੀਲਾਂ ਪਾਉਂਦਾ ਰਹਿੰਦਾ, ਯਾਨੀ ਕਿ ਪੂਰਾ ਕਾਪੀ ਤਾਂ ਨਹੀਂ ਹੈ ਪਰ ਦੂਰੋਂ ਜ਼ਰੂਰ ਭੁਲੇਖਾ ਪੈਂਦਾ ਸਿੱਧੂ ਮੂਸੇਵਾਲਾ ਬਾਈ ਦੇ ਵਰਗਾ। ਬਾਕੀ ਜੇ ਆਪਾਂ ਇਸ ਬਾਈ ਦੇ ਬਾਰੇ ਹੋਰ ਡਿਟੇਲ ਦੇ ਵਿੱਚ ਗੱਲ ਕਰੀਏ ਤਾਂ ਇਸ ਬਾਈ ਨੇ ਨਾ ਤਾਂ ਕੋਈ ਫੇਮ ਲੈਣ ਦੀ ਕੋਸ਼ਿਸ਼ ਕੀਤੀ ਹੁਣ ਤੱਕ, ਜਿੱਥੋਂ ਤੱਕ ਮੈਂ ਵੇਖਿਆ ਸੋਸ਼ਲ ਮੀਡੀਆ ਤੇ, ਕਿਉਂਕਿ ਬਾਈ ਦੀ ਸਿਰਫ ਫੋਟੋਜ਼ ਵਾਇਰਲ ਹੋਈਆਂ ਸੀ ਤੇ ਹੁਣ ਬਾਈ ਆਪਣੇ ਸੋਸ਼ਲ ਮੀਡੀਆ ਤੇ ਰੀਲਾਂ ਵਗੈਰਾ ਪਾਉਂਦਾ ਰਹਿੰਦਾ। ਸੋ ਇਸ ਤੋਂ ਬਾਅਦ ਅਗਲਾ ਨਾਮ ਹੁੰਦਾ ਸ਼ਾਹ ਬਾਈ ਦਾ। ਦੇਖੋ ਅੱਗੇ ਅੱਗੇ ਇਸ ਲਿਸਟ ਦੇ ਵਿੱਚ ਇਦਾਂ ਦੇ ਨਾਮ ਨੇ ਜਿਹੜੇ ਤੁਸੀਂ ਆਪ ਕਹੋਗੇ ਕਿ ਯਾਰ ਖਤਰਨਾਕ ਵਧੀਆ ਕੀਤਾ ਵੀ ਇਹਨਾਂ ਦੇ ਨਾਮ ਵੀ ਐਡ ਕਰਤੇ। ਇਹਨਾਂ ਦੇ ਬਾਰੇ ਵੀ ਥੋੜੀ ਬਹੁਤ ਗੱਲ ਕੀਤੀ, ਸੋ ਮੈਂ ਇਕੱਠਾ ਨਹੀਂ ਦੱਸਦਾ, ਮੈਂ ਇੱਕ ਇੱਕ ਕਰਕੇ ਰਿਵੀਲ ਕਰਦਾ ਜਾਂਦਾ। ਪਹਿਲਾਂ ਆਪਾਂ ਸ਼ਾਹ ਦੀ ਗੱਲ ਕਰ ਲੈਂਦੇ। ਵੈਸੇ ਤਾਂ ਮੈਂ ਸ਼ਾਹ ਬਾਈ ਤੇ ਇੱਕ ਦੋ ਵੀਡੀਓ 'ਚ ਬਣਾ ਚੁੱਕਿਆ ਜਿਹਦੇ ਵਿੱਚ ਮੈਂ ਡਿਟੇਲ 'ਚ ਗੱਲ ਕੀਤੀ ਹੈ ਸ਼ਾਹ ਬਾਈ ਦੀ ਵੋਕਲ ਦੇ ਬਾਰੇ, ਪਰ ਫਿਰ ਵੀ ਮੈਂ ਤੁਹਾਨੂੰ ਇੱਥੇ ਸ਼ਾਰਟ ਦੇ ਵਿੱਚ ਦੱਸ ਦਿੰਦਾ ਕਿ ਸ਼ਾਹ ਬਾਈ ਦੀ ਜਿਹੜੀ ਵੋਕਲ ਹੈ ਉਹ ਸਿੱਧੂ ਮੂਸੇਵਾਲਾ ਬਾਈ ਦੇ ਨਾਲ ਮੈਚ ਹੁੰਦੀ ਹੈ। ਪਹਿਲਾਂ ਲੋਕਾਂ ਨੂੰ ਇਹ ਭੁਲੇਖਾ ਸੀਗਾ ਕਿ ਆਟੋ ਟਿਊਨ ਦਾ ਯੂਜ਼ ਕਰਦਾ ਬਾਈ, ਪਰ ਫਿਰ ਜਦੋਂ ਲੋਕਾਂ ਨੇ ਇਹਨਾਂ ਨੂੰ ਲਾਈਵ ਗਾਉਂਦੇ ਹੋਏ ਸੁਣਿਆ ਤਾਂ ਲੋਕਾਂ ਨੂੰ ਯਕੀਨ ਹੋਇਆ ਕਿ ਹਾਂ ਥੋੜੀ ਬਹੁਤ ਸਿੱਧੂ ਮੂਸੇਵਾਲਾ ਬਾਈ ਦੇ ਨਾਲ ਵੋਕਲ ਜ਼ਰੂਰ ਮੈਚ ਕਰਦੀ ਹੈ। ਸੋ ਮੈਨੂੰ ਉਹ ਹੋ ਜਾਂਦੀ ਹੁੰਦੀ ਹੈ, ਮੈਨੂੰ ਲੱਗਦਾ ਕਿ ਸ਼ਾਹ ਬਾਈ ਦਾ ਜਿਹੜਾ ਆਰਟ ਹੈ ਉਹਨੂੰ ਹੇਟ ਕਰਨੀ ਚਾਹੀਦੀ ਹੈ, ਕਿਉਂਕਿ ਯਾਰ ਪਰਸਨਲੀ ਤੁਸੀਂ ਸ਼ਾਹ ਦੇ ਬਾਰੇ ਕਿੱਦਾਂ ਸੋਚਦੇ ਹੋ ਉਹ ਜ਼ਿਆਦਾ ਮੈਟਰ ਨਹੀਂ ਕਰਦਾ। ਬਾਕੀ ਸ਼ਾਹ ਬਾਈ ਘੈਂਟ ਬੰਦਾ ਯਾਰ, ਉਹਦੀ ਜਿਹੜੀ ਗਾਉਣ ਦਾ ਸਟਾਈਲ ਹੈ ਉਹ ਵਧੀਆ ਲੱਗਦਾ ਲੋਕਾਂ ਨੂੰ, ਕਿਤੇ ਨਾ ਕਿਤੇ ਸਿੱਧੂ ਮੂਸੇਵਾਲਾ ਬਾਈ ਦੇ ਗਾਣਿਆਂ ਦੀ ਫੀਲ ਆਉਂਦੀ ਹੈ ਉਹਦੇ ਵਿੱਚੋਂ। ਹੁਣ ਇੱਕ ਵਿਸ਼ ਨਾਮ ਤੋਂ ਗਾਣਾ ਆਇਆ ਸੀ ਸ਼ਾਹ ਬਾਈ ਦਾ, ਉਹ ਬਹੁਤ ਘੈਂਟ ਜਾ ਰਿਹਾ ਸੀ, ਕਾਫੀ ਰੀਲਾਂ ਬਣਾਈਆਂ ਟ੍ਰੈਂਡਿੰਗ ਤੇ ਚੱਲਿਆ ਸੀ। ਬਾਕੀ ਮੇਰੀ ਵੀ ਇੱਕ ਦੋ ਵਾਰੀ ਗੱਲ ਹੋਈ ਸੀ ਸ਼ਾਹ ਬਾਈ ਦੇ ਨਾਲ, ਮੈਂ ਪੱਕਾ ਨਹੀਂ ਕਹਿ ਰਿਹਾ ਪਰ ਕਦੇ ਸਵੱਬ ਬਣਿਆ ਤਾਂ ਆਪਾਂ ਪੋਡਕਾਸਟ ਦਾ ਪਲਾਨ ਵੀ ਬਣਾ ਲਾਂਗੇ। ਲਿਸਟ ਦੇ ਵਿੱਚ ਅਗਲਾ ਨਾਮ ਆਉਂਦਾ ਹੈ ਟਾਈਗਰ ਹਲਵਾਰਾ ਦਾ। ਹੁਣ ਤੁਸੀਂ ਨਾਮ ਸੁਣ ਕੇ ਸੋਚ ਰਹੇ ਹੋਵੋਗੇ ਕਿ ਯਾਰ ਟਾਈਗਰ ਹਲਵਾਰਾ ਨੂੰ ਇਸ ਲਿਸਟ ਦੇ ਵਿੱਚ ਕਿਉਂ ਰੱਖਿਆ। ਦੇਖੋ ਜ਼ਿਆਦਾਤਰ ਲੋਕਾਂ ਨੂੰ ਇਸ ਬਾਈ ਦੇ ਬਾਰੇ ਇਹਦਾ ਤਾਂ ਟਾਈਗਰ ਦੇ ਤਾਂ ਕੰਮ ਵੀ ਬਹੁਤ ਖਰਾਬ ਹੋਇਆ ਵਿੱਚ, ਕਈਆਂ ਨੇ ਤਾਂ ਬਹੁਤ ਜਲੂਸ ਕੱਢਿਆ ਇਹਦਾ, ਠੀਕ ਹੈ। ਕਈ ਕਹਿੰਦੇ ਠੀਕ ਬੰਦਾ, ਕਈ ਕਹਿੰਦੇ ਨਹੀਂ ਹੈ, ਸਾਡੇ ਨਾਲ ਬੌਂਡ ਹੈ, ਇੱਦਾਂ ਕਰਕੇ ਬੜੀਆਂ ਗੱਲਾਂ ਹੋਈਆਂ ਸੀ। ਇਸ ਗਾਣੇ ਤੋਂ ਬਾਅਦ ਪਤਾ ਲੱਗਿਆ ਸੀ ਜਿਹਦਾ ਨਾਮ ਸੀ ਲਾਸਟ ਵਿਸ਼। ਇਸ ਗਾਣੇ ਦੇ ਰਿਲੀਜ਼ ਹੁੰਦਿਆਂ ਹੀ ਟਾਈਗਰ ਹਲਵਾਰਾ ਬਾਈ ਨੂੰ ਲੋਕਾਂ ਦੇ ਵੱਲੋਂ ਕਾਫੀ ਪਿਆਰ ਮਿਲਣ ਲੱਗਿਆ, ਕਾਫੀ ਸਪੋਰਟ ਹੋਣ ਲੱਗੀ, ਪਰ ਨਾਲ ਦੀ ਨਾਲ ਟਾਈਗਰ ਹਲਵਾਰਾ ਦੀ ਇੱਕ ਕੰਟਰੋਵਰਸੀ ਵੀ ਨਿਕਲ ਕੇ ਸਾਹਮਣੇ ਆਈ। ਇਸ ਕੰਟਰੋਵਰਸੀ ਦੇ ਬਾਰੇ ਤਾਂ ਤੁਸੀਂ ਜਾਣਦੇ ਹੀ ਹੋ, ਜਿਹਦੇ 'ਚ ਟਾਈਗਰ ਹਲਵਾਰਾ ਨੂੰ ਇਹ ਕਿਹਾ ਗਿਆ ਸੀ ਕਿ ਉਹ ਪਹਿਲਾਂ ਹੀ ਕਿਸੇ ਦੇ ਨਾਲ ਬੌਂਡ ਸੀ, ਉਹਨਾਂ ਨੇ ਇਹ ਵਾਲਾ ਗਾਣਾ ਉਹਨਾਂ ਨੂੰ ਬਿਨਾਂ ਦੱਸੇ ਹੀ ਕੀਤਾ ਤੇ ਉਹਨਾਂ ਦੇ ਫੋਨ ਵੀ ਨਹੀਂ ਚੱਕ ਰਹੇ ਹੋ। ਇਹ ਜਿਹੜੀ ਕੰਟਰੋਵਰਸੀ ਆਪਾਂ ਇਹਦੇ ਬਾਰੇ ਨਹੀਂ ਗੱਲ ਕਰਾਂਗੇ, ਆਪਾਂ ਉਹਦੇ ਤੇ ਆਉਂਦੇ ਹਾਂ ਜਿਹੜਾ ਆਪਣਾ ਮੇਨ ਟੌਪਿਕ ਹੈ ਇਸ ਵੀਡੀਓ ਦਾ। ਦੇਖੋ ਟਾਈਗਰ ਹਲਵਾਰਾ ਬਾਈ ਦਾ ਗਾਉਣ ਦਾ ਸਟਾਈਲ ਹੈ ਉਹ ਠੀਕ ਹੈ, ਲੋਕਾਂ ਨੂੰ ਪਸੰਦ ਆਉਂਦਾ, ਕਿਉਂਕਿ ਜਿੱਥੋਂ ਤੱਕ ਮੈਨੂੰ ਲੱਗਿਆ ਕਿ ਟਾਈਗਰ ਹਲਵਾਰਾ ਬਾਈ ਨੇ ਆਪਣੀ ਆਵਾਜ਼ ਦੇ ਵਿੱਚ ਵੀ ਆਪਣੇ ਗਾਉਣ ਦੇ ਸਟਾਈਲ ਦੇ ਵਿੱਚ ਵੀ ਕੁਝ ਚੀਜ਼ਾਂ ਇਦਾਂ ਦੀਆਂ ਨੇ ਜਿਹੜੀਆਂ ਐਡ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਇਸੇ ਚੀਜ਼ ਨੂੰ ਲੈ ਕੇ ਟਾਈਗਰ ਹਲਵਾਰਾ ਨੂੰ ਕਮੈਂਟ ਦੇ ਵਿੱਚ ਗਾਲਾਂ ਵੀ ਕੱਢ ਰਹੇ ਨੇ ਲੋਕ, ਜਿਵੇਂ ਕਿ ਤੁਸੀਂ ਸਿੱਧੂ ਮੂਸੇਵਾਲਾ ਬਾਈ ਦੀ ਇਹ ਵਾਲੀ ਲਾਈਵ ਸੁਣੋ ਜਿਹਦੇ ਵਿੱਚ ਸਿੱਧੂ ਬਾਈ ਗਾਉਣ ਤੋਂ ਪਹਿਲਾਂ ਬੜਕ ਮਾਰਦੇ ਨੇ, ਯਾਨੀ ਇੱਕ ਜਿਵੇਂ ਸ਼ੇਰ ਨਹੀਂ ਗਰਜਦਾ ਹੁੰਦਾ, ਇਹ ਜਿਹੜੀ ਚੀਜ਼ ਹੈ ਇਹ ਸਿੱਧੂ ਮੂਸੇਵਾਲਾ ਬਾਈ ਆਪਣੇ ਗਾਉਂਦੇ ਹੋਏ ਅਕਸਰ ਹੀ ਕਰਦੇ ਰਹਿੰਦੇ ਸੀ, ਯਾਨੀ ਕਿ ਆਪਾਂ ਨੂੰ ਸੁਣ ਕੇ ਇੱਦਾਂ ਲੱਗਦਾ ਸੀ ਕਿ ਯਾਰ ਪੂਰਾ ਜੋਸ਼ ਆ ਗਿਆ ਸਿੱਧੂ ਬਾਈ 'ਚ, ਉਹ ਪੂਰਾ ਮੂਡ ਦੇ ਵਿੱਚ ਨੇ, ਉਹ ਪੂਰਾ ਦਿਲ ਤੋਂ ਤੇ ਅੰਦਰੋਂ ਗਾ ਰਹੇ ਨੇ। ਟਾਈਗਰ ਹਲਵਾਰਾ ਨੇ ਇੱਥੇ ਇਹ ਵਾਲੀ ਚੀਜ਼ ਆਪਣੇ ਗਾਉਂਦੇ ਹੋਏ ਵੀ ਐਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਹੜੀ ਕਿ ਟਾਈਗਰ ਹਲਵਾਰਾ ਯਾਰ, ਮਤਲਬ ਮੈਨੂੰ ਸਮਝ ਨਹੀਂ ਆਉਂਦੀ ਇੱਕ ਗੱਲ ਕਿ ਖੁਦ ਦੇ ਉੱਤੇ ਇੰਨਾ ਭਰੋਸਾ ਕਿਉਂ ਨਹੀਂ ਹੈ ਕਿ ਤੁਸੀਂ ਬਣ ਸਕਦੇ ਹੋ ਕੁਛ, ਠੀਕ ਆ। ਸਿੱਧੂ ਬਣਨ ਦੀ ਲੋੜ ਨਹੀਂ, ਤੂੰ ਖੁਦ ਆਪਣੇ ਉਹ ਕਰ ਸਕਦਾ ਹੈ ਨਾ, ਲਾਈਕ ਤੂੰ ਆਪਣਾ ਨਾਮ ਮਸ਼ਹੂਰ ਕਰ। ਹੁਣ ਸਿੱਧੂ ਬਾਈ ਕਿਉਂ ਚੱਲਿਆ ਸੀ, ਕਿਉਂਕਿ ਉਹ ਕਿਸੇ ਵਰਗਾ ਨਹੀਂ ਸੀ। ਜੇ ਸਿੱਧੂ ਬਾਈ ਵੀ ਕਿਸੇ ਵਰਗਾ ਬਣਦਾ ਜਾਂ ਰੀਸ ਕਰਦਾ ਤਾਂ ਸ਼ਾਇਦ ਸਿੱਧੂ ਬਾਈ ਵੀ ਐਡੀ ਵੱਡੀ ਚੀਜ਼ ਨਾ ਹੁੰਦਾ ਜਿੰਨੀ ਹੈਗਾ ਨਾ। ਦੁਬਾਰਾ ਬਾਈ ਨੂੰ ਤਾਂ ਸਹੀ ਲੱਗੀ ਹੋਊਗੀ, ਪਰ ਜਿਹੜੇ ਲੋਕ ਨੇ ਉਹਨਾਂ ਨੇ ਸੁਣ ਕੇ ਕਮੈਂਟ ਦੇ ਵਿੱਚ ਗਾਲਾਂ ਹੀ ਕੱਢੀਆਂ ਨੇ। ਵੈਸੇ ਮੈਨੂੰ ਕੋਈ ਹੇਟ ਨਹੀਂ ਹੈ ਟਾਈਗਰ ਹਲਵਾਰਾ ਬਾਈ ਦੇ ਨਾਲ, ਮੈਂ ਇਹ ਵਾਲਾ ਗਾਣਾ ਆਉਣ ਤੋਂ ਬਾਅਦ ਇੰਸਟਾਗ੍ਰਾਮ 'ਤੇ ਖੁਦ ਮੈਸੇਜ ਕੀਤਾ ਸੀ ਬਾਈ ਨੂੰ, ਮੈਂ ਕਿਹਾ ਸੀ
ਜਿਹੜੀ ਇਹ ਚੀਜ਼ ਐਡ ਕਰ ਰਹੇ ਨੇ ਸਿੰਗਰਸ ਕਾਪੀ ਕਰਨ ਦੀ ਕੋਸ਼ਿਸ਼ ਕਰ ਰਹੇ ਉਹਦੇ ਤੋਂ ਆਪਾਂ ਨੂੰ ਸਾਫ਼ ਹੀ ਪਤਾ ਚੱਲਦਾ ਕਿ ਕੋਈ ਵੀ ਸਿੰਗਰ ਜ਼ਿਆਦਾ ਲੰਬਾ ਨਹੀਂ ਚੱਲ ਪਾਉਂਦਾ ਕਿਉਂਕਿ ਮੈਨੂੰ ਇਹ ਲੱਗਦਾ ਕਿ ਯਾਰ ਜਿਵੇਂ ਤੁਸੀਂ ਰੋ ਰਹੋਗੇ ਜਿੰਨਾ ਤੁਸੀਂ ਸਿੰਪਲ ਰਹੋਗੇ ਜੋ ਤੁਸੀਂ ਹੋ ਉਹੀ ਸੋਸ਼ਲ ਮੀਡੀਆ 'ਤੇ ਦਿਖਾਓਗੇ ਕਿਵੇਂ ਤੁਸੀਂ ਤੁਰਦੇ ਹੋ ਕਿਵੇਂ ਤੁਸੀਂ ਬੈਠਦੇ ਹੋ ਕਿਵੇਂ ਤੁਸੀਂ ਲੋਕਾਂ ਨਾਲ ਗੱਲ ਕਰਦੇ ਹੋ ਇਹ ਚੀਜ਼ ਲੋਕਾਂ ਨੂੰ ਜ਼ਿਆਦਾ ਪਸੰਦ ਆਉਂਦੀ ਹੈ ਅਤੇ ਸ਼ਾਇਦ ਸਿੱਧੂ ਬਾਈ ਨੂੰ ਆਪਾਂ ਤਾਂ ਹੀ ਪਸੰਦ ਕਰਦੇ ਸੀ ਕਿਉਂਕਿ ਉਹਨਾਂ ਨੇ ਕਿਸੇ ਦੀ ਕਾਪੀ ਕਰਨ ਦੀ ਦੇਖਿਆ ਉਹੀ ਗੱਲ ਜੋ ਮੈਂ ਕਹੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੇ ਜਹਾਜ਼ਾਂ 'ਚ ਵੀ ਸਫ਼ਰ ਕੀਤਾ ਉਹਨਾਂ ਨੇ ਸਾਈਕਲ 'ਤੇ ਵੀ ਸਫ਼ਰ ਕੀਤਾ ਬੈਗ ਜਿਹਾ ਪਾਇਆ ਹੁੰਦਾ ਕਈ ਵਾਰੀ ਮੈਂ ਇੱਧਰ ਵੀ ਆਇਆ ਹੁੰਦਾ ਬੱਸ ਅੱਡੇ ਮੈਨੂੰ ਲੱਗਦਾ ਕਿ ਕਿਸੇ ਵੀ ਬੰਦੇ ਨੂੰ ਸ਼ੋਅ ਆਫ ਨਹੀਂ ਕਰਨਾ ਚਾਹੀਦਾ ਇੱਕ ਗੱਲ ਮੇਰੇ ਮਾਈਂਡ ਦੇ ਵਿੱਚ ਹੋਰ ਆ ਗਈ ਸ਼ੋਅ ਆਫ ਨੂੰ ਲੈ ਕੇ ਹੁਣ ਦੇਖੋ ਸਿੱਧੂ ਮੂਸੇਵਾਲਾ ਬਾਈ ਤੇ ਡਰੇਕ ਦਾ ਇੱਕ ਸੌਂਗ ਵੀ ਆਉਣ ਵਾਲਾ ਆਉਣ ਵਾਲੇ ਟਾਈਮ ਦੇ ਵਿੱਚ ਕੋਲੈਬੋਰੇਸ਼ਨ ਹੈ ਉਹਦੇ ਬਾਰੇ ਆਪਾਂ ਸਾਰੇ ਜਾਣਦੇ ਹਾਂ ਪਰ ਜਦੋਂ ਤੱਕ ਆਪਾਂ ਖੁਦ ਕਹਿ ਰਹੇ ਸੀ ਕਿ ਡਰੇਕ ਤੇ ਸਿੱਧੂ ਬਾਈ ਦਾ ਕੋਲੈਬੋਰੇਸ਼ਨ ਆਉਣ ਵਾਲੀ ਹੈ ਉਦੋਂ ਤੱਕ ਕਾਫੀ ਲੋਕਾਂ ਨੂੰ ਯਕੀਨ ਨਹੀਂ ਸੀ ਪਰ ਜਦੋਂ ਡਰੇਕ ਤੋਂ ਇੱਕ ਬਾਈ ਦੇ ਵੱਲੋਂ ਪੁੱਛਿਆ ਗਿਆ ਕਿ ਸਿੱਧੂ ਮੂਸੇਵਾਲਾ ਤੁਹਾਡਾ ਫਰੈਂਡ ਸੀ ਪਰ ਇੱਥੇ ਡਰੇਕ ਨੇ ਖੁਦ ਕਿਹਾ ਸੀ ਕਿ ਹਾਂ ਸਿੱਧੂ ਮੂਸੇਵਾਲਾ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਸੀ ਤੇ ਹੁਣ ਆਪਾਂ ਸ਼ੋਅ ਆਫ ਵਾਲੀ ਗੱਲ ਤੇ ਆਉਂਦੇ ਹਾਂ ਕਿ ਸਿੱਧੂ ਮੂਸੇਵਾਲਾ ਬਾਈ ਚਾਹੁੰਦੇ ਉਹ ਵੀਡੀਓਜ਼ ਦੇ ਵਿੱਚ ਇਹ ਕਹਿ ਸਕਦੇ ਸੀ ਕਿ ਮੇਰੀ ਡਰੇਕ ਦੇ ਨਾਲ ਵੀ ਗੱਲਬਾਤ ਹੁੰਦੀ ਹੈ ਤੇ ਉਹ ਮੇਰਾ ਦੋਸਤ ਹੈ ਪਰ ਦੇਖੋ ਸਿੱਧੂ ਬਾਈ ਦੇ ਜਾਣ ਤੋਂ ਬਾਅਦ ਇਸ ਗੱਲ ਦੇ ਬਾਰੇ ਪਤਾ ਲੱਗਿਆ ਕਿ ਡਰੇਕ ਤੇ ਸਿੱਧੂ ਬਾਈ ਆਪਸ ਦੇ ਵਿੱਚ ਗੱਲਬਾਤ ਕਰ ਹਾਂ ਨਹੀਂ ਤਾਂ ਇਹ ਹੁੰਦਾ ਸੀਗਾ ਕਿ ਚੱਲ ਹਾਂ ਇੱਕ ਦੋ ਵਾਰੀ ਗੱਲ ਹੋਊਗੀ ਠੀਕ ਹੈ ਫੋਲੋ ਕਰ ਲਿਆ ਇੱਕ ਦੂਜੇ ਨੂੰ ਦੈਟਸ ਇਟ ਥੈਂਕ ਯੂ ਵਾਲਾ ਸਿਸਟਮ ਹੈ ਨਾ ਉਸ ਤਰੀਕੇ ਨਾਲ ਪਰ ਹਾਂ ਫੋਨ ਤੇ ਵੀ ਗੱਲ ਵੀ ਦੇਖ ਲਓ ਔਨ ਕਾਲ ਐਂਡ ਡਰੇਕ ਬਾਈ ਦੇ ਬਾਰੇ ਗੱਲ ਕਰਦੇ ਹਾਂ ਕਿ ਤਰਨ ਦੋਸਾਂਝ ਕੋ ਤੁਸੀਂ ਤਰਨ ਦਾ ਇੱਕ 250 ਇਹਦਾ ਛੱਡ ਦੋ ਗੱਲਾਂ ਇਹ ਤਾਂ ਮੈਨੂੰ ਵੀ ਆਇਆ ਸੀਗਾ ਬਾਈ ਐਂ ਕਰਕੇ ਰਿਐਕਸ਼ਨ ਕਰ ਦੋ ਇਦਾਂ ਦਾ ਕਰਕੇ ਠੀਕ ਹੈ ਉਦੋਂ ਚਲੋ ਆਪਾਂ ਕੁਝ ਕਿਹਾ ਨਹੀਂ ਠੀਕ ਹੈ ਆਪਾਂ ਰਿਐਕਸ਼ਨ ਵੀ ਨਹੀਂ ਕੀਤਾ ਠੀਕ ਹੈ ਨਹੀਂ ਯਾਰ ਇਦਾਂ ਨਹੀਂ ਚਲੋ ਤੁਸੀਂ ਖੁਦ ਦੇ ਦਮ ਤੇ ਵੀ ਕਰੋ ਯਾਰ ਕੁਝ ਤੁਸੀਂ ਉਸੇ ਬੰਦੇ ਦੇ ਕਵਰ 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 ਹਰ ਗਾਣਾ ਆਲਮੋਸਟ ਕਰਤਾ 95 ਨਾਮ ਤੋਂ ਗਾਣਾ ਸੁਣਿਆ ਹੋਣਾ ਤਰਨ ਦੋਸਾਂਝ ਦੇ ਚੈਨਲ ਤੇ ਸਭ ਤੋਂ ਪਾਪੂਲਰ ਗਾਣਾ 295 ਹੈ ਤਰਨ ਦੋਸਾਂਝ ਨੇ ਸਿੱਧੂ ਬਾਈ ਦੇ ਲਿਰਿਕਸ ਹੀ ਗਾਏ ਹੋਏ ਨੇ ਪਰ ਆਪਣੀ ਆਵਾਜ਼ ਦੇ ਵਿੱਚ ਗਾਏ ਨੇ ਉਹਦੀ ਇੱਕ ਵੀਡੀਓ ਵੀ ਬਣਾਈ ਹੈ ਪ੍ਰੋਪਰ ਜੇਕਰ ਤੁਸੀਂ ਇਸ ਦੇ ਚੈਨਲ ਤੇ ਜਾਓਗੇ ਤਾਂ ਇਹਦੇ ਵਿੱਚ ਸਿੱਧੂ ਮੂਸੇਵਾਲਾ ਬਾਈ ਦੇ ਕਾਫੀ ਸਾਰੇ ਗਾਣੇ ਦੇਖਣ ਨੂੰ ਮਿਲ ਜਾਣਗੇ ਹੁਣ ਆਪਾਂ ਟੈਲੈਂਟ ਦੀ ਗੱਲ ਕਰੀਏ ਤਾਂ ਸਿੱਧੂ ਮੂਸੇਵਾਲਾ ਬਾਈ ਦੇ ਜਾਣ ਤੋਂ ਬਾਅਦ ਹੀ ਨਹੀਂ ਇਹ ਗਾਉਣ ਲੱਗਿਆ ਉਹਨਾਂ ਤੋਂ ਪਹਿਲਾਂ ਵੀ ਗਾਉਂਦਾ ਸੀ ਸਿੱਧੂ ਬਾਈ ਦੇ ਗਾਣੇ ਕਿਉਂਕਿ ਸਿੱਧੂ ਬਾਈ ਤੇ ਬਾਰਬੀ ਮਾਨ ਦਾ ਅੱਜ ਕੱਲ੍ਹ ਵੀ ਗਾਣਾ ਤੇ ਤਰਨ ਦੋਸਾਂਝ ਨੇ ਆਪਣੇ ਚੈਨਲ ਤੇ 3 ਸਾਲ ਇਹ ਤਾਂ ਮੰਨਦੇ ਆ ਪਹਿਲਾਂ ਹੀ ਪਾਇਆ ਹੋਇਆ ਇਸ ਗਾਣੇ ਨੂੰ ਵੀ ਲੋਕਾਂ ਨੇ ਕਾਫੀ ਪਿਆਰ ਦਿੱਤਾ ਸੀ ਪਰ ਜੇ ਟੈਲੈਂਟ ਦੀ ਗੱਲ ਕਰੀਏ ਤਾਂ ਇਸ ਵੀਰੇ ਦੇ ਵਿੱਚ ਕਾਫੀ ਟੈਲੈਂਟ ਹੈ ਇਹਦੀ ਆਵਾਜ਼ ਬਹੁਤ ਘੈਂਟ ਲੱਗਦੀ ਹੈ ਲੋਕਾਂ ਨੂੰ ਤੇ ਮੈਨੂੰ ਇਹਦੇ ਬਾਰੇ ਇੰਨੀ ਜ਼ਿਆਦਾ ਡਿਟੇਲ ਦੇ ਵਿੱਚ ਨਹੀਂ ਪਤਾ ਕਿ ਇਹ ਪੜਦਾ ਹੈ ਜਾਂ ਕੰਮ ਕਰਦਾ ਹੈ ਜਾਂ ਕੀ ਕਰਦਾ ਸੋਸ਼ਲ ਮੀਡੀਆ ਤੇ ਹੁਣ ਵੀ ਐਕਟਿਵ ਹੈ ਵੀਡੀਓ 'ਚ ਆਉਂਦੀਆਂ ਰਹਿੰਦੀਆਂ ਨੇ ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਵਧੀਆ ਮੁਕਾਮ ਤੇ ਹੋਊਗਾ ਤੇ ਇਹਦੇ ਗਾਣਿਆਂ ਨੂੰ ਲੋਕ ਪਿਆਰ ਦੇਣਗੇ ਹਾਂ ਖੁਦ ਹੀ ਪਰ ਇੰਡੀਵਿਜੁਅਲਿਟੀ ਬਣਾਉਣੀ ਪੈਣੀ ਤਾਂ ਹੁਣ ਲਿਸਟ ਦੇ ਵਿੱਚ ਅਗਲਾ ਬਾਈ ਇਹ ਆਉਂਦਾ ਇਹਦਾ ਮੈਨੂੰ ਨਾਮ ਨਹੀਂ ਪਤਾ ਬਾਈ ਦਾ ਪਰ ਕਾਫੀ ਇੰਟਰਵਿਊਜ਼ ਇਸ ਬਾਈ ਦੇ ਵੀ ਵਾਇਰਲ ਹੋਈ ਸੀ ਜਿਹਦੇ ਵਿੱਚ ਲੋਕ ਇਹ ਕਹਿ ਰਹੇ ਸੀ ਕਿ ਇਸ ਬਾਈ ਦੀ ਜਿਹੜੀ ਆਵਾਜ਼ ਹੈ ਜੇਕਰ ਤੁਸੀਂ ਅੱਖਾਂ ਬੰਦ ਕਰਕੇ ਸੁਣੋਗੇ ਤਾਂ ਉਹ ਸਿੱਧੂ ਮੂਸੇਵਾਲਾ ਬਾਈ ਵਰਗੀ ਹੀ ਲੱਗ ਸੁਣ ਕੇ ਦੇਖ ਲੈਂਦੇ ਹਾਂ ਇਸ ਗੱਲ ਦੇ ਵਿੱਚ ਕਿੰਨਾ ਸੱਚ ਹੈ ਆਪਾਂ ਇੱਕ ਐਕਸਪੈਰੀਮੈਂਟ ਹੀ ਕਰਕੇ ਦੇਖ ਲੈਂਦੇ ਹਾਂ ਹੁਣ ਅੱਗੇ ਬਲੈਂਕ ਸਕਰੀਨ ਤੇ ਇਸ ਬਾਈ ਦੀ ਆਵਾਜ਼ ਚਲਾਉਣ ਲੱਗਿਆ ਸੋ ਤੁਸੀਂ ਆਪ ਕਮੈਂਟ ਕਰਕੇ ਦੱਸਿਓ ਕਿ ਇਸ ਬਾਈ ਦੀ ਆਵਾਜ਼ ਸਿੱਧੂ ਮੂਸੇਵਾਲਾ ਬਾਈ ਦੇ ਵਰਗੀ ਲੱਗਦੀ ਹੈ ਜਾਂ ਨਹੀਂ ਹੈ ਖੌਫ ਸਾਡਾ ਪਰਦਾ ਡਾਲਰਾਂ ਵਾਂਗੂ ਨੀ ਨਹੀਂ ਸਲੈਂਗ ਹੀ ਨਹੀਂ ਹੈਗਾ ਉਹ ਵਾਲਾ ਵੋਕਲ ਦਾ ਨੋਟਸ ਕਹਿ ਸਕਦੇ ਹਾਂ ਜਿਵੇਂ ਐਂਡ 'ਚ ਬਾਈ ਛੱਡਦਾ ਆ ਪਰ ਵੋਕਲ ਟੋਨ ਜਾਂ ਵੋਕਲ ਦਾ ਇੱਕ ਆਪਾਂ ਕਹਿ ਸਕਦੇ ਹਾਂ ਕਿ ਉਹ ਸਲੈਂਗ ਨਹੀਂ ਹੈਗਾ ਜਿਹੜਾ ਬਾਈ ਦਾ ਹੁੰਦਾ ਸੀ ਨਾਮ ਸਾਡਾ ਚੱਲਦਾ ਹੁਣ ਲਾਸਟ 3 ਨਾਮ ਬਚੇ ਨੇ ਤੇ ਇਹ 3 ਨਾਮ ਉਹ ਨੇ ਜਿਨ੍ਹਾਂ ਨੂੰ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵਧੀਆ ਮੁਕਾਮ ਤੇ ਦੇਖੋਗੇ ਇਹਨਾਂ 3 'ਚੋਂ ਪਹਿਲਾ ਨਾਮ ਆਉਂਦਾ ਹੈ ਵਿਨੇ ਪ੍ਰਤਾਪ ਬਾਈ ਦਾ ਦੇਖੋ ਵਿਨੇ ਪ੍ਰਤਾਪ ਬਾਈ ਦੀ ਇਹ ਬਾਈ ਨੇ ਤਾਂ ਬਹੁਤ ਹੈਲਪ ਕੀਤੀ ਹੈ ਬਾਈ ਨੂੰ ਤਾਂ ਦਿਲੋਂ ਪਿਆਰ ਆ ਥੈਂਕ ਯੂ ਬਾਈ ਬਹੁਤ ਬਹੁਤ ਤੂੰ CGI ਵਿੱਚ ਹੈਲਪ ਕੀਤੀ ਉਹ ਸਾਰਾ ਕੁਝ ਕੀਤਾ ਹੈ ਇਹ ਵਾਲੀ ਫੋਟੋ ਵਾਇਰਲ ਹੋਈ ਸੀ ਸੋਸ਼ਲ ਮੀਡੀਆ ਤੇ ਲੋਕਾਂ ਨੇ ਹੂਬਹੂ ਇਹ ਮੰਨ ਲਿਆ ਸੀ ਕਿ ਯਾਰ ਸਿੱਧੂ ਮੂਸੇਵਾਲਾ ਬਾਈ ਹੀ ਆ ਗਿਆ ਹੋਵੇ ਕਿਉਂਕਿ ਇਸ ਬਾਈ ਦਾ ਸਿਰਫ ਚਿਹਰਾ ਹੀ ਨਹੀਂ ਮੈਚ ਹੁੰਦਾ ਸੀ ਇਸ ਬਾਈ ਦੇ ਪੱਗ ਦਾ ਸਟਾਈਲ ਇਸ ਬਾਈ ਦੀ ਜਿਹੜੀ ਕੱਦ ਕਾਠੀ ਹੈ ਉਹ ਵੀ ਮੈਚ ਹੁੰਦੀ ਸੀ ਸਭ ਤੋਂ ਵੱਡੀ ਗੱਲ ਕਿ ਇਹ ਬਾਈ ਬਾਕੀਆਂ ਵਰਗਾ ਨਹੀਂ ਕਿ ਮੈਂ ਫੇਮ ਲੈਣ ਦੀ ਕੋਸ਼ਿਸ਼ ਕਰਾਂ ਜਾਂ ਸੋਸ਼ਲ ਮੀਡੀਆ ਤੇ ਆ ਕੇ ਵਾਧੂ ਗੱਲਾਂ ਕਰਾਂ ਕਿ ਯਾਰ ਮੇਰੇ ਨਾਲ ਲੋਕ ਫੋਟੋਆਂ ਖਿਚਾਉਣ ਇਹ ਵੀਰਾ ਬਹੁਤ ਸਿੰਪਲ ਹੈ ਜਿਵੇਂ ਕਿ ਤੁਸੀਂ ਮੰਨ ਲਓ ਕਿ ਸਿੱਧੂ ਮੂਸੇਵਾਲਾ ਬਾਈ ਦਾ ਜਿੱਦਾਂ ਦਾ ਨੇਚਰ ਸੀ ਜਿੱਦਾਂ ਉਹ ਸਿੰਪਲ ਰਹਿੰਦੇ ਸੀ ਉਵੇਂ ਹੀ ਇਸ ਬਾਈ ਨੂੰ ਵੀ ਤੁਸੀਂ ਮੰਨ ਸਕਦੇ ਹੋ ਸ਼ਾਇਦ ਇਸੇ ਲਈ ਸਿੱਧੂ ਮੂਸੇਵਾਲਾ ਬਾਈ ਦੀ ਫੈਮਿਲੀ ਵੱਲੋਂ ਇਹ ਫੈਸਲਾ ਲਿਆ ਗਿਆ ਸੀ ਕਿ ਸਿੱਧੂ ਬਾਈ ਦੇ ਆਉਣ ਵਾਲੇ ਗਾਣੇ ਦੇ ਵਿੱਚ ਇਸ ਬਾਈ ਨੂੰ ਵਰਤਿਆ ਜਾਵੇ ਸਿੱਧੂ ਬਾਈ ਦੇ ਜਾਣ ਤੋਂ ਬਾਅਦ ਕਾਫੀ ਗਾਣਿਆਂ 'ਚ ਤੁਸੀਂ ਬਾਈ ਨੂੰ ਦੇਖ ਚੁੱਕੇ ਹੋ ਸਾਰੀ ਕਹਾਣੀ ਤੁਸੀਂ ਜਾਣਦੇ ਹੀ ਹੋ ਤੇ ਵਿਨੇ ਪ੍ਰਤਾਪ ਬਾਈ ਦੀ ਜਿਹੜੀ ਫੇਸ ਦੀ ਸ਼ੇਪ ਹੈ ਉਹ ਸਿੱਧੂ ਮੂਸੇਵਾਲਾ ਬਾਈ ਦੇ ਫੇਸ ਦੀ ਸ਼ੇਪ ਨਾਲ ਬਿਲਕੁਲ ਹੂਬਹੂ ਮੈਚ ਹੁੰਦੀ ਹੈ ਤੇ ਇਸੇ ਕਰਕੇ ਸਿੱਧੂ ਬਾਈ ਦਾ ਜਿਹੜਾ ਚਿਹਰਾ ਹੈ ਉਹ ਹੂਬਹੂ ਫਿੱਟ ਹੋ ਜਾਂਦਾ ਇਸ ਬਾਈ ਦੀ ਕੱਦ ਕਾਠੀ ਤੇ ਸੋ ਲਿਸਟ ਦੇ ਵਿੱਚ ਅਗਲੇ 2 ਨਾਮ ਨੇ ਜਿਹਦੇ ਵਿੱਚੋਂ ਇੱਕ ਨਾਮ
ਉਹਦੀ ਯਾਰ ਬੰਦੇ ਦੀ ਗੱਲ ਅੱਡੀ ਜਿਹੜੇ ਮੁਕਾਮ ਤੇ ਹੈ ਅੱਜ ਉਹਦੇ ਬਾਰੇ ਤਾਂ ਤੁਸੀਂ ਸਾਰੇ ਜਾਣਦੇ ਹੋ। ਸ਼ੁਭ ਦੀ ਜਿਹੜੀ ਤਰੱਕੀ ਹੈ ਉਹ ਸਿੱਧੂ ਮੂਸੇਵਾਲਾ ਬਾਈ ਦੀ ਤਰ੍ਹਾਂ ਹੀ ਹੋਈ ਹੈ, ਉਹਦਾ ਬੈਕ ਟੂ ਬੈਕ ਹਰ ਗਾਣਾ ਹਿੱਟ ਹੋਣਾ, ਉਸ ਤੋਂ ਬਾਅਦ ਸਿੱਧੂ ਬਾਈ ਤੇ ਸ਼ੁਭ ਬਾਈ ਦਾ ਦੋਨਾਂ ਦਾ ਬਿਲਬੋਰਡ ਤੇ ਛਾਏ ਰਹਿਣਾ, ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਸ਼ੁਭ ਨੂੰ ਬਹੁਤ ਪਿਆਰ ਮਿਲਿਆ ਤੇ ਲੋਕ ਅੱਜ ਵੀ ਚਾਹੁੰਦੇ ਨੇ ਕਿ ਸ਼ੁਭ ਹੁਣ ਜਿਹੜੇ ਮੁਕਾਮ ਤੇ ਹੈ ਉਸ ਤੋਂ ਵੀ ਉੱਪਰ ਜਾਵੇ। ਹੁਣ ਲਿਸਟ ਦੇ ਵਿੱਚ ਆਖਰੀ ਨਾਮ ਹੈ ਤੇ ਉਸ ਬਾਈ ਦਾ ਨਾਮ ਹੈ ਹਰਸ਼ ਲਿਖਾਰੀ। ਦੇਖੋ ਮੈਂ ਤੇ ਇਹ ਨਹੀਂ ਕਹਿ ਰਿਹਾ ਕਿ ਹਰਸ਼ ਲਿਖਾਰੀ ਇੱਕ ਓਕੇ ਇਹਦਾ ਦਿਮਾਗ 'ਚ ਨਹੀਂ ਆ। ਹਰਸ਼ ਲਿਖਾਰੀ ਪਰ ਸਟਿਲ ਯਾਰ ਹੀ ਇਜ਼ ਗੁੱਡ, ਹੀ ਇਜ਼ ਡੂਇੰਗ ਗੁੱਡ। ਉਹਨੂੰ ਹੋਰ ਹਾਰਡ, ਉਹਨੂੰ ਹੋਰ ਗੁੱਡ ਲਿਖਣਾ ਪਊ, ਪਰ ਉਮਰ ਨਾਲ ਆਊਗਾ ਹੈ ਨਾ ਉਹ ਚੀਜ਼। ਉਸ ਤੋਂ ਇਲਾਵਾ ਮੈਂ ਨਵਾਂ ਸਿੱਧੂ ਨਹੀਂ ਕਹਿ ਸਕਦਾ, ਮੈਂ ਇੱਦਾਂ ਕਹੂੰਗਾ ਕਿ ਹਾਂ ਹਰਸ਼ ਲਿਖਾਰੀ ਦੀ ਖੁਦ ਦੀ ਪਹਿਚਾਣ ਬਣ ਰਹੀ ਹੈ, ਉਹਨੂੰ ਬਾਈ ਉਸ ਤਰੀਕੇ ਨਾਲ ਜਾਣਦੇ ਨੇ। ਮੁੰਡਾ ਵਧੀਆ ਮਿਹਨਤ ਕਰੇ ਕੱਲ੍ਹ ਨੂੰ ਬਹੁਤ ਵੱਡੇ ਲੈਵਲ 'ਤੇ ਜਾ ਸਕਦਾ। ਵੋਕਲ ਅਜੇ ਥੋੜ੍ਹੀ ਪਤਲੀ ਆ, ਲਾਈਕ ਹੀ ਇਜ਼ ਅ ਰੈਪਰ, ਹੀ ਇਜ਼ ਨੋਟ ਅ ਸਿੰਗਰ। ਉਸ ਤੋਂ ਇਲਾਵਾ ਸਭ ਤੋਂ ਵੱਡਾ ਤਾਂ ਇਹੀ ਡਿਫਰੈਂਸ ਆ ਸਿੱਧੂ ਅਤੇ ਹਰਸ਼ 'ਚ। ਉਸ ਤੋਂ ਬਾਅਦ ਲਿਖਤ ਦਿਨੋਂ ਦਿਨ ਕੈਡੀ ਹੋਊਗੀ ਜਿਉਂ ਜਿਉਂ ਸੋਸਾਇਟੀ ਦੇ ਰੰਗ ਦੇਖੂਗਾ। ਬਾਈ ਨੇ ਹੁਣ ਤਾਂ ਵੈਸੇ ਇੱਕ ਦੋ ਸਾਲਾਂ 'ਚ ਦੇਖ ਲੈਣਾ ਦੁਨੀਆ ਬਦਲਦੀ ਇਹਦੇ ਆਲੇ ਦੁਆਲੇ, ਠੀਕ ਹੈ, ਕਿਉਂਕਿ ਇਹਨੂੰ ਫੇਮ ਮਿਲ ਰਿਹਾ। ਬਹੁਤ ਚਮਚੇ ਬਣਨਗੇ, ਕਈ ਸੜਨਗੇ ਮਚਣਗੇ, ਬੜਾ ਕੁਝ ਹੋਊਗਾ। ਸੋ ਉਸ ਤੋਂ ਇਲਾਵਾ ਹਾਂ ਇਹ ਚੀਜ਼ਾਂ ਤਾਂ ਹੈਗੀਆਂ ਨੇ। ਬਹੁਤ ਹੀ ਜ਼ਿਆਦਾ ਟੈਲੈਂਟਡ ਮੁੰਡਾ, ਪਰ ਹਾਂ ਉਹ ਇਸ ਉਮਰ ਦੇ ਵਿੱਚ ਜਿਹੜੀਆਂ ਚੀਜ਼ਾਂ ਕਰ ਰਿਹਾ ਉਹ ਸਾਰੀਆਂ ਚੀਜ਼ਾਂ ਹਰਸ਼ ਲਿਖਾਰੀ ਨੂੰ ਬਾਕੀਆਂ ਤੋਂ ਵੱਖ ਬਣਾਉਂਦੀਆਂ। ਦੇਖੋ ਜਿਹੜੀ ਹਰਸ਼ ਦੀ ਕਲਮ ਹੈ ਉਹ ਹਜੇ ਮੈਚਿਓਰ ਹੋਣੀ ਹੈ ਕਿਉਂਕਿ ਉਹਨੇ ਇੰਨਾ ਕੁਝ ਨਹੀਂ ਦੇਖਿਆ ਹਜੇ। ਉਹਨੇ ਆਪਣੇ ਇੱਕ ਰੀਸੈਂਟਲੀ ਇੰਟਰਵਿਊ ਦੇ ਵਿੱਚ ਵੀ ਉਹੀ ਚੀਜ਼ ਕਹੀ ਹੈ, ਉਹਨੇ ਉਹੀ ਲਿਖਿਆ ਜਿਹੜਾ ਉਹਦੇ ਆਸੇ ਪਾਸੇ ਹੋਇਆ। ਲਿਖਣਾ ਸ਼ੁਰੂ ਕਰਦਾ ਆਪਣੀ ਰਿਐਲਿਟੀ ਤੇ, ਲੋਕਾਂ ਨਾਲ ਉਹਦੀ ਵਾਈਬ ਮੈਚ ਕਰ ਗਈ, ਇਸ ਲਈ ਉਹ ਜ਼ਿਆਦਾ ਵਾਇਰਲ ਹੋ ਰਿਹਾ। ਆਪਣੇ ਲਈ ਇਹ ਬਹੁਤ ਵਧੀਆ ਗੱਲ ਹੈ ਕਿ ਯਾਰ ਇੰਟਰਨੈਸ਼ਨਲ ਕੋਲੈਬ ਵੀ ਕਰ ਰਿਹਾ ਹਰਸ਼ ਲਿਖਾਰੀ। ਉਹਦੇ ਇੰਸਟਾਗ੍ਰਾਮ ਤੇ ਮੋਸਟਲੀ ਵੀਡੀਓਜ਼ 5 ਜਾਂ 10 ਮਿਲੀਅਨ ਤੋਂ ਉੱਪਰ ਹੀ ਨੇ, ਸਾਰੀ ਵੀਡੀਓ ਇੱਕ ਮਤਲਬ ਮਿਲੀਅਨ ਪਲੱਸ ਵਿਊਜ਼ ਨੇ। ਹੁਣ ਵਾਲੇ ਟਾਈਮ 'ਚ ਲੱਗ ਰਿਹਾ ਕਿ ਹਰਸ਼ ਲਿਖਾਰੀ ਇੱਕ ਬਹੁਤ ਵਧੀਆ ਮੁਕਾਮ ਤੇ ਹੋਊਗਾ। ਜਿਵੇਂ ਜਿਵੇਂ ਉਹਦੀ ਕਲਮ ਮੈਚੋਰ ਹੁੰਦੀ ਜਾਊਗੀ ਉਹਦੀ ਆਡੀਅੰਸ ਹੋਰ ਵੱਡੀ ਹੁੰਦੀ ਜਾਊਗੀ। ਹੁਣ ਹਰਸ਼ ਲਿਖਾਰੀ ਨੂੰ ਵੀ ਲੋਕ ਛੋਟਾ ਸਿੱਧੂ ਕਹਿ ਰਹੇ ਨੇ, ਪਰ ਹਰਸ਼ ਲਿਖਾਰੀ ਦੀ ਇੱਕ ਗੱਲ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ ਕਿ ਉਹ ਕਿਸੇ ਵੀ ਬਾਕੀ ਆਰਟਿਸਟ ਦੀ ਕਾਪੀ ਨਹੀਂ ਕਰ ਰਹੇ, ਨਹੀਂ ਕਰ ਰਹੇ, ਉਹ ਜੋ ਵੀ ਕਰ ਰਹੇ ਖੁਦ ਦਾ ਕਰ ਰਹੇ। ਉਹਨੇ ਕੋਈ ਸਿੱਧੂ ਵਾਂਗੂ ਲਿਰਿਕਸ ਨਹੀਂ, ਸਿੱਧੂ ਦੀ ਚੋਰੀ ਦੇ ਸਿੱਧੂ ਦੀ ਸਿੱਧੂ ਬਣਨ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਹੀ ਇਜ਼ ਅ ਫੈਨ ਆਫ ਸਿੱਧੂ ਮੂਸੇਵਾਲਾ, ਠੀਕ ਹੈ, ਉਹ ਚੀਜ਼ ਵਧੀਆ ਲੱਗੀ। ਉਹਨੂੰ ਸਿੱਧੂ ਮੂਸੇਵਾਲਾ ਬਾਈ ਦੇ ਨਾਲ ਜੋੜ ਕੇ ਦੇਖ ਰਹੇ ਨੇ, ਪਰ ਹਰਸ਼ ਦੀ ਇਹ ਗੱਲ ਵਧੀਆ ਕਿ ਉਹਦਾ ਜਿਹੜਾ ਖੁਦ ਦਾ ਸਟਾਈਲ ਹੈ ਉਹੀ ਅੱਗੇ ਆ ਰਿਹਾ। ਉਹਦੇ ਸਟਾਈਲ ਦੇ ਵਿੱਚ ਤੁਹਾਨੂੰ ਕਿਸੇ ਵੀ ਹੋਰ ਸਿੰਗਰ ਦੀ ਜਾਂ ਰੈਪਰ ਦੀ ਝਲਕ ਨਹੀਂ ਦਿਖੂਗੀ। ਇਹ ਬਹੁਤ ਵਧੀਆ ਗੱਲ ਹੈ, ਇਦਾਂ ਦੇ ਬਹੁਤ ਘੱਟ ਮੁੰਡੇ ਹੁੰਦੇ ਨੇ ਜਿਹੜੇ ਸਮਝ ਜਾਂਦੇ ਨੇ ਯਾਰ ਮੈਂ ਆਪਣੇ ਆਪ ਨੂੰ ਅੱਗੇ ਰੱਖਣਾ। ਆਪਾਂ ਸਿੱਧੂ ਬਾਈ ਤੋਂ ਜਾਂ ਕਿਸੇ ਵੀ ਹੋਰ ਆਰਟਿਸਟ ਤੋਂ ਜਾਂ ਕਿਸੇ ਵੀ ਬੰਦੇ ਤੋਂ ਇਨਸਪਾਇਰ ਜ਼ਰੂਰ ਹੋ ਸਕਦੇ ਹਾਂ, ਪਰ ਜੇਕਰ ਤੁਸੀਂ ਕਾਪੀ ਕਰੋਗੇ ਤਾਂ ਤੁਸੀਂ ਬਹੁਤਾ ਦੇਰ ਨਹੀਂ ਚੱਲੋਗੇ। ਸਭ ਤੋਂ ਵੱਡੀ ਗੱਲ ਕਿ ਉਹ ਆਪਣੀ ਪੱਗ ਨੂੰ ਰੀਪ੍ਰੈਜੈਂਟ ਕਰ ਰਿਹਾ, ਉਹਨੇ ਇੰਟਰਵਿਊ ਦੇ ਵਿੱਚ ਵੀ ਇਹੀ ਗੱਲ ਕਹੀ ਹੈ। ਇਹ ਸਾਰੀਆਂ ਚੀਜ਼ਾਂ ਦੇਖ ਕੇ ਆਪਾਂ ਨੂੰ ਸਿੱਧੂ ਬਾਈ ਦੇ ਲਾਈਵ ਦੇ ਵਿੱਚ ਬੋਲੀ ਹੋਈ ਇਹ ਗੱਲ ਯਾਦ ਆਉਂਦੀ ਹੈ ਕਿ ਇੱਥੇ ਮਿਹਨਤਕਸ਼ ਬੰਦੇ ਹੀ ਰਹਿਣਗੇ, ਇੱਥੇ ਜਿਹੜੇ ਫੁਕਰੇ ਨੇ ਉਹ ਨਹੀਂ ਫੁਕਰੇ ਨਹੀਂ ਰਹਿਣਗੇ, ਸਹੀ ਗੱਲ ਨਹੀਂ ਚੱਲਣੇ। ਸੋ ਇਹ ਸੀ ਅੱਜ ਦੀ ਮੈਨੂੰ ਲੱਗੀ ਵੀਡੀਓ, ਜ਼ਰੂਰ ਤੁਸੀਂ ਯਾਰ ਠੀਕ ਹੈ ਇਹ ਸੀਗਾ ਸਾਫ ਤਾਂ ਪੂਰੀ ਵੀਡੀਓ ਦਾ ਤੇ ਕਾਫੀ ਗੱਲਾਂ ਕਰ ਲਈਆਂ ਆਪਾਂ ਤੁਹਾਡੇ ਨਾਲ, ਠੀਕ ਹੈ, ਅੱਜ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਗੀ। ਸਤਿ ਸ਼੍ਰੀ ਅਕਾਲ।